एक इधर आ जाओ भाई। क्राइम पेट्रोल वाले नहीं होंगे जिम्मे सीन अज सा हो गया कि नहीं पता नहीं किन्या किन्या ने क्राइम पेट्रोल देखा कि नहीं देखा। बड़ा अजीब जहा काम होया साडे नाल। मतलब ये वीडियो सब नूं देखनी चाहिए है, एक्सपीरियंस करनी चाहिए है। बड़ी वड्डी जिंदगी की सीख है और बड़ा पुन हो जाएगा जे तुसीं वीडियो शेयर कर दिंदे हो। तुहानूं घर बैठिया नूं दुआवां मिलणगियां अगर तुसीं ये वीडियो शेयर कर दिंदे हो। कहानी की है बड़े ध्यान नाल सुनियो, ये होया कि साडे नाल कल रात असीं लाइव होए सीगे जिदे विच एक छोटी कुड़ी 14 क साल दी नियर अबाउट ये वीर साढ़े कोल राहुल जी रवली लवली भाजी ये लवली जी कल साडी एन जी ओ च फोन करते हैं कि बाई जी मेरी शॉप है नूरल रोड से, तो एक कुड़ी 14 क साल की बेचारी गली च घूम रही है नंगे पैरी, तो बड़ा रो रही है। तो नाल दीदी सीगे जस दीदी, ये दोनों कट्ठे ने उत्थे सलून चलाते हैं। तो इन्होंने देखा जो मदद के लिए उस भैन का हाथ फड़िया तो उन्होंने कहा कि बेटा क्या हुआ तेरे को। बड़ी ध्यान सुनियो स्टोरी, ये बहुत चीज़ा सिखा के जाएगी थानू और बहुत लोगों का पुन हो सकता है वीडियो शेयर करने के नाल। दब के शेयर कर दो जिन्ना बंदा देख रहा। तो कल तकरीबन 2:30 बजे की गल है, दुपहरे तेज धुप्प दे विच लवली वीरा ते जस भैन उत्थे पार्लर चलाते हैं, उत्थे सलून चलाते हैं। तो उत्थे बाहरों एक भैन लंघ रही थी 14 साल की कुड़ी जिहड़ी अपना नाम काव्या दस रही सी। इन्होंने देखी कि भैन वो रोन लग पई, दीदी नाल गल करते हुए दस्या कि स्टोरी दसी जिहड़ी उन्हें पहला झूठी स्टोरी कि मेरे माँ बाप मर गए, मेरे माँ बाप ने मैनू तोड़ता किसी नाल, ये वो जिहड़ी स्टोरी उन्हें दसी। मैं कल की लाइव वीडियो सारी बोली। हुण जदों असीं इहदी कल वीडियो पाई असीं पुलिस नूं फोन किया 101098 ते, भाई वो परचा दिओ कित्थे जिहड़ा लिखिया सी, जिहड़ा 1098 ते फोन किया असीं, तुहाडी जेब च शायद उधर 1098 ते असीं शायद फोन किया ते पुलिस नाल कारवाई हुई। पुलिस ने सानूं कहा, पुलिस ने कि इदां इदां करो, आह सिस्टम है सारा। तो हुण इत्थे असीं जिस टाइम खड़े हाँ ये चाइल्ड वैलफेयर कमेटी है जिहड़ी शिमलापुरी के नेड़े, मतलब आ की एड्रेस है भाई प्रॉपर, इतना गिल नहर शिमलापुरी चाइल्ड वैलफेयर कमेटी है। इत्थे की हुंदा, इत्थे 18 साल तो घट बच्चे जिहड़े हुंदे ने जिन्हां नाल धक्का होवे, कोई बच्चा गुम जावे, कुछ हो जावे, वह सारे बच्चे की कह लो कि एक तरह की कोर्ट है, गवर्नमेंट कोर्ट है, कोर्ट है। तो जदों असी कल पुलिस नूं इतलाह की इस बच्ची बारे तो सारी स्टोरी निकली, ये घुम घुमा के निकली कि एक कुड़ी दे माँ बाप हैगे ने, कोई मरे नहीं हुए, माँ बाप मुस्लिम धर्म तो यह जिहड़ी छोटी बच्ची सी बिलोंग करती सी। तो जो इस भैन मेरे मोहरे ही खड़ी है पर असीं उन्हूं वीडियो च नहीं लियाना चाहते। तो इसने दस्या कुड़ी ने छोटी ने कि मैनूं मेरे माँ बाप कुटदे सी, मारदे सी, गालां कढदे सी, ते ओह मेरा तक्के नाल विआह करना चाहते सी, जिहदे करके 2-3 वारी इस कुड़ी ने भज्जण की कोशिश की। हुण अज इन्हें कहा कि मैं अपने माँ बाप नाल नहीं रहना, मैं भी उहदे माँ बाप नूं मिलिया, हुण भी साडे नाल भी गाली गलोच करके गए ने। मतलब बेअकल बंदे दुनिया च, जिहड़ी तुसीं ओह वीडियो नहीं देखी कदी एक माँ की, चलो माँ लई तां इह कहना नहीं चाहिए, माँ शब्द तो वड्डा दुनिया दे विच कोई शब्द है नहीं। वह मतलब लाइना पढ़िया नहीं सीगियां कि माँ शब्द से बड़ा, माँ शब्द से छोटा कोई हो तब भी बताना और माँ से बड़ा कोई हो तब भी बताना। पर अज जिहड़ी कलयुगी माँ है, जिहड़ी अज कलयुग की माँ है, जिहड़ियां सोशल मीडिया से तुसीं वीडियोज़ देखिया होणगे कि एक माँ के हाथ के बच्चा हुंदा, माँ नूं कुट रही हुंदी देखिया ना, मैं बहुत देखिया। अज मेरा उस माँ नाल वाह पिया, मतलब एडी क छोटी सोच वाली माँ जिहड़ी 14 साल की अपनी कुड़ी नूं तोरन नूं फिरदी है विआह करके, अज भी साडे नाल लड़के गई आ हुण इत्थों, मैनूं किराया दिओ कहिंदी, मैं घर जाणा है नाल, उहदा घर वाला सी, उहदा दादा सी, बशरम कह लो कि परिवार। तो हुण जिहड़ी आ सारी कोर्ट ने फैसला लिता, जिहड़े इत्थे सुपरिटेंडेंट सीगे उन्होंने नाम डिस्कलोज़ करन नूं मना किया। जिहड़ा चाइल्ड वैलफेयर कमेटी असीं अज खड़े हां इत्थे, इन्होंने फैसला लिता कि इह कुड़ी नूं हुण आश्रम भेजा जा रहा, जिहड़ा लुधियाणे ओमैक्स के सामने आश्रम है, बाला जी करके कुछ हैगा, उत्थे भेजा जा रहा हुण। तो बड़ी वड्डी सीख जिहड़ी सिखण नूं मिलदी है और एक बड़ी वड्डी इनफॉर्मेशन है। पहली गल तां जी जिथे असीं खड़े हाँ उस जगह का नाम है जी चाइल्ड वैलफेयर कमेटी गिल नहर नीयर शिमलापुरी, ये गौरमेंट जिहड़ी वैलफेयर सोसायटी है जी, प्राइवेट नहीं है। तो इत्थे सारे सानू ऑफिसर्स मिले, तो जिहड़े चेयरमैन ने वो इत्थे सानू गलबात हुई उन्हां नाल। तो जिथे इस भैन नूं भेजा जा रहा वो प्रेम बाला जी आश्रम है ललतो रोड से ओपोजिट ओमैक्स होम्स। हुण गल ये है कि लुधियाने दे विच जिन्हें भी बच्चे 18 साल तो थले जिन्हां दे नाल कोई धक्का हुंदा, कोई मार कटाई हुंदी है, कोई माँ बाप उन्हां दा धक्के नाल विआह करन नूं फिरदे है या किसी भैन नाल भरा नाल गलत काम हो रहा, वह एक 1098 नंबर पर कॉल करो। बड़ा वधिया सिस्टम लग्या मैनूं इन्हां दा, सरकारी सिस्टम, और बहुत पुन्न दा काम हो गया इस भैन नाल कि चलो हुण इहनूं आश्रम भेजा जा रहा है तो अगों इहदी परवरिश उत्थे कीती जाएगी।
मतलब मैं हैरान हाँ यार, अजकल ये कुछ हो रहा समाज के, मतलब वो माँ बाप नूं फिकर ही नहीं सी कि राती उन्हां दी कुड़ी घर नहीं वड़ी, कि उन्हां दी कुड़ी नाल कोई गलत काम हो जाए रोड से। इत्थे तां स्कूलां दे विच छोटियां बच्चियां नहीं सेफ, तुहानूं लगदा साढ़े समाज दे विच अज इन्नी सेफ्टी हैगी है कि रात नूं कोई भैण कल्ली निकली होवे ते उह ठीक ठाक अपने घर पहुँच जाए। भुल गए उह निर्भया कांड दिल्ली दा, उस तों बाद तां किन्ने कांड हो चुके आ, किसे नूं इंसाफ नहीं मिलिया हुण तक। इस करके अपनियां भैणां नूं धीआं नूं मावां नूं सेफ रखो। इन्हां दी सेफ्टी लई साडी एन जी ओ ने इक कदम चक्किया, जिदा बाई लवली जी ने, इन्होंने बहुत बड़ा दिल दिखाया। कल तो लैके हुण तक इन्होंने कोई काम नहीं किया, ये दोनों की दुकान है, अपने सारे कस्टमर छड़ के अपना कारोबार छड़ के ये दोनों ये भज नट कर रहे हैं सवेर दे। इन्हों सलाम है कि इन्होंने अपनी छोटी भैन समझ के, अपनी बेटी समझ के यदि हैल्प की, क्योंकि जे ये ना पहल करते शायद वह भैन रुल जाती और इन्नी बुरी तरह रुलती कि साडा समाज जे यदि स्टोरी कल नूं कोई फिल्म बन के मूहरे आती तो असं बर्दाश्त ना कर पाते। बाकी तुहाडा की एक्सपीरियंस रहा बई कि स्टोरी इन्हें कुछ होर दसी कि मेरे माँ बाप मर गए, माँ बाप उदे जिंदा ने, थोड़ा जिहा सानू भी भाई लग्या सी यार कुड़ी भी झूठी है, झूठी निकली। जदों असीं घरे गए इन्हां दे ते इन्हां दी बोलवाली सुणी सानू तां लग्या भी इहदी गलत आ काफी, मुंडे वाले कुड़ी गलत नहीं, कुड़ी है, कुड़ी दे माँ बाप। ओके ओके, उहदे उहनूं कुट्टिया भी होया, सट्टा भी लगी होणी, ते इह जिहड़ी ब्याह दी गल सी उह भी सच निकली आ कि इहदा धक्के नाल ब्याह कर रहे सी, ब्याह कर रहे सी, उह भी आप ही दस रहे सी, आप ही दस रहे सी, ठीक है। असीं लै के गए सी ब्याह वास्ते, 14 साल दी भी नहीं पूरी होई, 13 साल दी नूं लै के, इह लोकां नूं मेरे ख्याल नाल अकल आणी चाहीदी कि पहलां 18 साल तों थल्ले कुड़ी दा ब्याह नहीं हो सकदा सीगा, हुण 21 साल तों थल्ले नहीं हो सकदा। उहनां ने कोई रिपोर्ट नहीं लिखाई कल दी, हां मैनूं पता, हांजी, वी साडी कुड़ी गुम आ जां किद्दां कुछ नहीं, उह तां लक्षण इहनां दे इत्थे नजर आ रहे सी माँ बाप दे, ਉਹ ਆਪਣੀ ਕੁੜੀ ਨੂੰ ਕੁੜੀ ਸਮਝ ਨਹੀਂ ਰਹੇ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਨਹੀਂ ਨਹੀਂ ਬ੍ਰਦਰ, ਹਾਂਜੀ ਭਾਜੀ, ਤੁਸੀਂ ਵਧੀਆ ਜਗ੍ਹਾ, ਚਲੋ ਕੁੜੀ ਦੀ ਪਰਵਰਿਸ਼ ਵਧੀਆ ਹੋ ਜਾਊਗੀ, ਅਸੀਂ ਹਮੇਸ਼ਾ ਤੁਹਾਡੇ ਨਾਲ ਆ ਔਰ ਇਦਾਂ ਦੇ ਭਰਾਵਾਂ ਭੈਣਾਂ ਦੇ ਨਾਲ ਆ, ਜਿੰਨੀ ਵੀ ਸੇਵਾ ਹੋਈ ਭਾਜੀ ਅਸੀਂ ਜਿੰਨੀ ਕਰ ਸਕਦੇ ਹਾਂ। ਤੁਹਾਨੂੰ ਇਸ ਭੈਣ ਦੀ ਹੈਲਪ ਕਰਨ ਲਈ ਥੋੜਾ ਜਿਹਾ ਡਰ ਨਹੀਂ ਲੱਗਿਆ, ਝਿਜਕਾਟ ਨਹੀਂ ਹੋਈ ਕਿ ਕੀ ਪੰਗਾ ਲੈਣ ਲੱਗੇ ਹੋ? ਤੁਸੀਂ ਸਿਗੇ ਨਾਲ, ਇਸ ਕਰਕੇ ਨਹੀਂ ਲੱਗਿਆ। ਆਮ ਬੰਦਾ ਹਮੇਸ਼ਾ ਇਦਾਂ ਦੀ ਹੈਲਪ ਕਰਨ ਲਈ ਝਿਜਕਦਾ ਹੈ ਕਿ ਮੈਂ ਕੀ ਲੈਣਾ ਪੁਲਿਸ ਕੇਸ। ਅਸੀਂ ਤੁਹਾਡੇ ਬਾਰੇ ਅਸੀਂ ਵੀਡੀਓ ਦੇਖੀ ਹੋਈ ਸੀ, ਵੀਡੀਓ ਦੇਖਿਆ, ਤੁਹਾਨੂੰ ਬਹੁਤ ਜ਼ਿਆਦਾ ਜਾਣਦੇ ਸੀ। ਥੈਂਕ ਯੂ ਭੈਣੇ, ਥੈਂਕ ਯੂ। जमीन आसमान का फर्क है, क्योंकि साढ़े समाज ना भाई बहुत दिक्कत ने। मैं एग्जाम्पल की जो गल करा, एक एग्जाम्पल यह है कि जिदा हम अच्छे समझ लो बहुत गंद पाया होना, मिट्टी पई हुई है, हम आप तीनों इतों लंघ रहे हैं, ਤੁਸੀਂ ਕਿਹਾ ਓਏ ਹੋਏ ਇੰਨਾ ਗੰਦ, ਇਹ ਵਿਚਾਰਾ ਕਿੱਥੋਂ ਸਾਫ਼ ਹੋਣਾ ਮੇਰੇ ਕੋਲ, ਇਕੱਲੇ ਕੋਲ ਤੁਸੀਂ ਗੰਦ ਦੇਖ ਕੇ ਚੱਲ ਜਾਂਦੇ ਹੋ। ਇਹ ਭੈਣ ਲੰਘਦੀ ਹੈ, ਕਹਿੰਦੀ ਇੰਨਾ ਗੰਦ ਮੇਰੇ ਕੋਲ ਸਾਫ਼ ਨਹੀਂ ਹੋਣਾ, ਇਹ ਵੀ ਲੰਘ ਜਾਂਦੀ ਹੈ। ਮੈਂ ਤੋਂ ਲੰਘਦਾ, ਮੈਂ ਝਾੜੂ ਚੱਕ ਲੈਂਦਾ, ਮੈਂ ਇਹ ਨਹੀਂ ਸੋਚਦਾ ਕਿ ਮੇਰੇ ਕੋਲ ਸਾਫ਼ ਹੋਊਗਾ ਕਿ ਨਹੀਂ ਹੋਊਗਾ, ਮੈਂ ਸੋਚਦਾ ਕਿ ਮੈਂ ਆਪਣਾ ਕਰਮ ਕਰਾਂ। ਜਿੱਦਾਂ ਤੁਸੀਂ ਉਸ ਭੈਣ ਦੀ ਹੈਲਪ ਲਈ ਆਪਣਾ ਕਰਮ ਕੀਤਾ, ਦੇਖੋ ਉਹਦਾ ਐਂਡ ਕੀ ਨਿਕਲਦਾ ਇਹ ਵਾਹਿਗੁਰੂ ਜਾਣਦਾ, ਜਾਂ ਪਰਮਾਤਮਾ ਜਾਣਦਾ ਕੀ ਹੋਣਾ ਸੀ, ਪਰ ਤੁਸੀਂ ਉਹਨੂੰ ਆਪਣਾ ਸਮਝ ਕੇ ਜਿਹੜਾ ਪਹਿਲਾ ਕਦਮ ਪੁੱਟਿਆ ਨਾ, ਉਹ ਬਹੁਤ ਜ਼ਬਰਦਸਤ ਸੀ। ਜਦੋਂ ਅਸੀਂ ਰਾਤ ਛੱਡ ਕੇ ਆਣ ਵੀ ਲੱਗੇ ਨਾ, ਇਹਨਾਂ ਨਾਲ ਚੰਬੜ ਕੇ ਰੋ ਰਹੀ ਸੀ, ਮਤਲਬ ਇੰਨਾ ਘੰਟਾ ਦੋ ਘੰਟੇ 'ਚ ਲਗਾ ਹੋ ਗਿਆ ਉਹਨੂੰ। ਅਸੀਂ ਫਿਰ ਕਿਹਾ ਵੀ ਚਲੋ ਕੋਈ ਨਹੀਂ, ਅਸੀਂ ਆਰਡਰ ਲੈ ਕੇ ਕਦੇ ਵੀ ਤੈਨੂੰ ਮਿਲ ਕੇ ਵੀ ਜਾਵਾਂਗੇ ਜ਼ਰੂਰ। ਬਹੁਤ ਵੱਡੀ ਗੱਲ ਆ ਇਹ ਸਾਡੇ ਸਮਾਜ ਦੇ ਵਿੱਚ, ਪਤਾ ਕੀ ਆ ਭਾਜੀ, ਸਲਾਹਾਂ ਦੇਣ ਨੂੰ ਸਾਰੀ ਦੁਨੀਆ ਬੈਠੀ, ਕੰਮ ਕਰਨ ਨੂੰ ਕੋਈ ਨਹੀਂ। ਇੱਦਾਂ ਹੋ ਜਾਵੇ ਸਮਾਜ ਵਧੀਆ ਹੋ ਜਾਵੇ, ਸਮਾਜ ਵਧੀਆ ਕੋਈ ਉੱਤੋਂ ਕਿਸੇ ਨੇ ਸ਼ਕਤੀ ਨਾ ਕਿਤੇ ਸੁਧਾਰਨਾ ਨਹੀਂ, ਹਨਾ। ਹੁਣ ਆ ਭੈਣ ਜਿਹੜੀ ਤੁਸੀਂ ਕੱਲ੍ਹ ਹੈਲਪ ਕੀਤੀ, ਐਗਜ਼ਾਮਪਲ ਦੇ ਤੌਰ 'ਤੇ ਤੁਸੀਂ ਇਹਦੀ ਹੈਲਪ ਨਾ ਕਰਦੇ, ਜੇ ਤੁਸੀਂ ਇਹਨਾਂ ਦੀ ਹੈਲਪ ਨਾ ਕਰਦੇ, ਕੱਲ੍ਹ ਨੂੰ ਇਸ ਭੈਣ ਨੂੰ ਜੇ ਕੋਈ ਰੋਡ 'ਤੇ ਕੋਈ ਗਲਤ ਘਟਨਾ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ? ਅਸੀਂ ਡਰ ਉਸੇ ਗੱਲ ਦਾ ਸੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਆਪਾਂ ਪੜ੍ਹਦੇ ਹਾਂ, 4-4 ਸਾਲ ਦੀਆਂ ਬੱਚੀਆਂ ਸੇਫ ਨਹੀਂ ਹੈਗੇ ਇੱਦਾਂ, ਇਹ ਤਾਂ ਫਿਰ ਵਿਚਾਰੀ 13-14 ਸਾਲ ਦੀ ਆ, ਕਿਸੇ ਨੇ ਕੁਛ ਵੀ ਗਲਤ ਕੰਮ, ਕਿਸੇ ਦਾ ਪਤਾ ਨਹੀਂ ਹੈਗਾ। ਔਰ ਤੁਸੀਂ ਇਹ ਸੋਚੋ ਬਾਈ, ਉਹਨਾਂ ਦੇ ਪੇਰੈਂਟਸ ਨੂੰ ਕੋਈ ਇਹੋ ਜਿਹੀ ਟੈਨਸ਼ਨ ਨਹੀਂ ਹੈਗੀ, ਪੇਰੈਂਟਸ ਤਾਂ ਜੱਲਾਦ ਸੀਗੇ, ਆਪਾਂ ਤਾਂ ਦੇਖ ਹੀ ਲਏ, ਟੈਨਸ਼ਨ ਨਹੀਂ ਸਾਡੇ ਬੱਚਿਆਂ ਨੂੰ, ਕੁਝ ਹੋ ਜਾਊਗਾ ਗਲਤ ਹੋ ਜਾਊਗਾ, ਉਹ ਤਾਂ ਆਪਣੀ ਕੁੜੀ ਸਮਝਦੇ ਨਹੀਂ ਇਹਨੂੰ, ਪਤਾ ਨਹੀਂ ਇੱਦਾਂ ਦੇ ਮਾਂ ਬਾਪ ਅੱਜ, ਮਤਲਬ ਔਲਾਦ ਤਾਂ ਚਲੋ ਗੰਦੀ ਨਿਕਲਦੀ ਦੇਖੀ ਮੈਂ ਬੜੇ ਸਾਲਾਂ ਤੋਂ, ਔਲਾਦ ਗੰਦੀ ਨਿਕਲੀ, ਮਾਂ ਬਾਪ ਇੱਦਾਂ ਦੇ ਨਿਕਲਣਗੇ ਯਾਰ? ਅਸੀਂ ਹੈਰਾਨ ਆ ਯਾਰ, ਕਿੱਦਾਂ ਉਹਦੀ ਮਾਂ ਜ਼ਬਾਨ ਲੜਾ ਰਹੀ ਹੈ, ਹਨਾ, ਕਿੱਦਾਂ ਇੱਥੇ 500 ਨਾਲ ਲੜਕੇ ਕੀ ਦੇਖਿਆ, ਸਾਡਾ ਭਰਾ ਘਰੇ ਗਿਆ, ਉਹਨੂੰ ਦੇਖਣ ਦੇ ਕਹਿੰਦੇ ਸਾਡੀ ਕੁੜੀ ਹੈ ਨੀ, ਹੁਣ ਇਸ ਤੋਂ ਲਾਹਣਤ ਵਾਲੀ ਗੱਲ ਹੋਰ ਕੀ ਹੋਈ? ਪਰਮਾਤਮਾ ਕਰੇ ਕਦੀ ਅਸੀਂ ਗੁੱਸੇ ਵਾਲਾ ਰੂਪ ਦਿਖਾਈਏ ਵੀ ਨਾ, ਜਿਹੜੇ ਮਾਂ ਬਾਪ ਆਪਣੀ ਬੱਚੀਆਂ ਨਾਲ 14-15 ਸਾਲ ਦੀ ਕੁੜੀ ਵਿਆਹ ਕਰਨ ਨੂੰ ਤੋਰ ਰਹੇ ਨੇ ਨਾ, ਇਹ ਕਾਨੂੰਨੀ ਅਪਰਾਧ ਹੈ, ਇਹ ਪੁਲਿਸ ਪੱਟੇ ਇੰਨੇ ਮਾਰੇਗੀ ਨਾ, ਐਡਾ ਕੁ ਬੁਰਾ ਹਾਲ ਕਰੇਗੀ, ਸਾਰੀ ਜ਼ਿੰਦਗੀ ਬਾਹਰ ਨਹੀਂ ਆ ਸਕੂੰਗੇ। ਜੇ ਧੀ ਪਰਮਾਤਮਾ ਨੇ ਤੁਹਾਨੂੰ ਦੇਤੀ ਆ, ਪਹਿਲੀ ਗੱਲ ਤਾਂ ਲੋਕ ਕਹਿੰਦੇ ਨੇ ਰੱਬ ਦੇਖੇਗਾ ਸਭ ਕੁਛ, ਜੇ ਰੱਬ ਨਹੀਂ ਦੇਖਣਾ ਹੁੰਦਾ ਨਾ ਫਿਰ ਕੋਰਟ ਕਚਹਿਰੀਆਂ ਨਾ ਬਣਦੀਆਂ, ਜੇ ਤਾਂ ਫਿਰ ਤਾਂ ਉਹ ਗੱਲ ਹੋ ਗਈ, ਕਿਸੇ ਨੂੰ ਗੋਲੀ ਮਾਰ ਦਿਓ, ਪੁਲਿਸ ਵਾਲੇ ਕਹਿਣ ਚੱਲ ਰੱਬ ਦੇਖ ਲਏਗਾ, ਹੈ ਨਾ, ਕਿਸੇ ਨਾਲ ਫਰੌਡ ਕਰ ਦਿਓ
ਕਹਿ ਦੋ ਰੱਬ ਦੇਖ ਲੇਗਾ, ਰੱਬ ਤਾਂ ਦੇਖੇਗਾ ਹੀ ਦੇਖੇਗਾ, ਉਸ ਤੋਂ ਪਹਿਲਾਂ ਕੋਰਟ ਕਚਹਿਰੀਆਂ ਕਾਹਦੇ ਲਈ ਨੇ? ਨਹੀਂ ਜੀ, ਰੱਬ ਨੇ ਤੁਹਾਡੇ ਵਰਗੇ ਬੰਦੇ ਭੇਜੇ ਆ ਬ੍ਰਦਰ, ਸਾਡੀ ਤਾਂ ਕੋਈ ਔਕਾਤ ਨਹੀਂ, ਬੰਦੇ ਤਾਂ ਸਾਰੇ ਹੀ ਭੇਜੇ ਆ, ਕੁਛ ਬੰਦੇ ਏਦਾਂ ਦੇ ਭੇਜੇ ਆ ਉਹਨਾਂ ਰੱਬ ਨੇ ਔਰ ਆਪ ਬਸ ਕੇ ਆਇਆ ਉਹ ਵਿੱਚ ਜੀ। ਮਤਲਬ ਮੈਂ ਇਹ ਕਹਿਣਾ ਚਾਹੁੰਦਾ ਕਿ ਚਲੋ ਰੱਬ ਨੇ ਤਾਂ ਜਿਹੜੇ ਕੰਮ ਕਰਨੇ ਹੀ ਕਰਨੇ ਨੇ, ਜਿਹੜੇ ਕੰਮ ਰੱਬ ਤੋਂ ਪਹਿਲਾਂ ਸਾਡੇ ਵਰਗੇ ਸ਼ਤਾਨਾਂ ਨੇ ਕਰਨੇ ਨੇ ਨਾ, ਕਿਉਂਕਿ ਸਾਰੇ ਕੰਮ ਰੱਬ ਨੇ ਨਹੀਂ ਕਰਨੇ, ਕੋਈ ਸਾਡੇ ਲਈ ਸਾਡੇ ਵਰਗੇ ਸ਼ਤਾਨ ਵੀ ਛੱਡੇ ਹੋਏ ਨੇ, ਤੇ ਉਸ ਤੋਂ ਬਾਅਦ ਕੋਰਟ ਕਚਹਿਰੀਆਂ ਵੀ ਬਣੀਆਂ ਨੇ। ਪੁਲਿਸ ਸਾਰੀ ਪੁਲਿਸ ਨਹੀਂ ਮਾੜੀ ਹੁੰਦੀ, ਕੁਛ ਕੁਛ ਪੁਲਿਸ ਵਾਲੇ ਜੇ ਤੁਹਾਨੂੰ ਇੱਦਾਂ ਦੇ ਟੱਕਰ ਗਏ ਜ਼ਿੰਦਗੀ 'ਚ, ਤੁਹਾਡਾ ਸਾਰੀ ਪੁਲਿਸ 'ਤੇ ਵਿਸ਼ਵਾਸ ਉੱਠ ਗਿਆ, ਇੱਦਾਂ ਦਾ ਕੁਛ ਨਹੀਂ ਆ। ਹੁਣ ਅਸੀਂ ਆਏ ਹਾਂ ਸਵੇਰ ਦੇ ਸਰਕਾਰੀ ਅਦਾਰੇ 'ਚ, ਕਰ ਸਾਨੂੰ ਕੋਈ ਦਿੱਕਤ ਆਈ? ਕਿੰਨੀ ਉਹਨਾਂ ਤਰੀਕੇ ਨਾਲ ਗੱਲ ਸੁਣੀ, ਵਧੀਆ ਮੈਨੇਜ ਕੀਤਾ ਨਾ ਉਹਨਾਂ ਨੇ, ਪਹਿਲਾਂ ਕੁੜੀ 'ਤੇ 2 ਘੰਟੇ ਲਾਏ, ਕੁੜੀ ਦੀ ਸੁਣੀਆਂ, ਫਿਰ ਮਾਂ ਬਾਪ ਦੀ ਸੁਣੀਆਂ, ਫਿਰ ਨਤੀਜੇ 'ਤੇ ਪਹੁੰਚੇ ਕਿ ਮਾਂ ਬਾਪ ਕੁੜੀ ਰੱਖਣਾ ਹੀ ਨਹੀਂ ਚਾਹੁੰਦੇ, ਹੈ ਨਾ, ਕੁੜੀ ਨਾਲ ਰਹਿਣਾ ਚਾਹੁੰਦੀ। ਤਾਂ ਬਹੁਤ ਕੁਛ ਹੈ ਸਮਾਜ ਦੇ ਵਿੱਚ। ਮੈਂ ਲੁਧਿਆਣੇ ਸ਼ਹਿਰ ਨੂੰ ਆ ਵੀਡੀਓ 'ਚ ਬੇਨਤੀ ਕਰਨਾ ਚਾਹੁੰਦਾ, ਖਾਸ ਕਰ ਪੰਜਾਬ ਨੂੰ, ਕਿ ਅਸੀਂ ਇਕੱਲੇ ਹੀ ਵਿਰਲੇ ਥੋੜ੍ਹੀ ਹਾਂ ਜਿਹੜੇ ਲੁਧਿਆਣੇ 'ਚ ਤੁਰੇ ਫਿਰਦੇ ਹਾਂ, ਹੋਰ ਵੀ ਪੰਜਾਬ ਦੇ ਵਿੱਚ ਇਨਸਾਨੀਅਤ ਰੱਖਣ ਵਾਲੇ ਲੋਕ ਹੈਗੇ ਨੇ, ਉਹ ਅੱਛਾ ਕੰਮ ਕਰਨ। ਆ ਮੇਰੇ ਹੱਥ ਫਾਰਮ ਹੈ ਜੀ, ਰੂਲ 18-5, 18-9 ਤੇ 19-26, ਆਰਡਰ ਆਫ ਪਲੇਸਮੈਂਟ ਆਫ ਅ ਚਾਈਲਡ ਇਨ ਐਨ ਇੰਸਟੀਟਿਊਸ਼ਨ, CW ਆਰਡਰ ਨੰਬਰ 3138-18-4-2022, ਕੇਸ ਨੰਬਰ 334/2022, 2 ਸੁਪਰੀਟੈਂਡੈਂਟ ਸ਼੍ਰੀ ਬਾਲਾਜੀ ਪ੍ਰੇਮ ਆਸ਼ਰਮ ਨਿਖਿਲ ਵਿਦਿਆਲਿਆ ਪੱਖੋਵਾਲ ਰੋਡ ਲੁਧਿਆਣਾ, ਵੇਅਰ ਐਜ ਔਨ 18th of May, April 2022 ਦਾ ਚਾਈਲਡ ਨਾਮ ਉਹਨਾਂ ਦਾ ਐਜ ਪਰ ਆਧਾਰ ਕਾਰਡ ਨੰਬਰ, ਡੇਟ ਆਫ ਬਰਥ ਇਹ ਸਾਰਾ ਲਿਖਿਆ ਹੋਇਆ, ਐਡ ਕਰੰਟ ਐਡਰੈਸ ਲਿਖਿਆ ਹੋਇਆ, ਨੀਅਰ ਐਡਰੈਸ ਲਿਖਿਆ ਹੋਇਆ, ਫੋਨ ਨੰਬਰ, ਬੀਇੰਗ ਇਨ ਕੇਅਰ ਐਂਡ ਪ੍ਰੋਟੈਕਸ਼ਨ ਅੰਡਰ ਦ ਜਸਟਿਸ ਕੇਅਰ ਐਂਡ ਪ੍ਰੋਟੈਕਸ਼ਨ ਐਕਟ 2015 ਐਂਡ ਚਾਈਲਡ ਵੈਲਫੇਅਰ ਕਮੇਟੀ ਲੁਧਿਆਣਾ, ਆਰਡਰ ਦੈਟ ਦ ਚਾਈਲਡ ਟੂ ਕੈਪਟ ਇਨ ਦ ਸੁਪਰੀਟੈਂਡੈਂਟ ਸ਼੍ਰੀ ਬਾਲਾਜੀ ਪ੍ਰੇਮ ਆਸ਼ਰਮ ਨਿਖਿਲ ਵਿਦਿਆਲਿਆ ਪੱਖੋਵਾਲ ਰੋਡ ਲੁਧਿਆਣਾ ਫੋਰ ਅ ਪੀਰੀਅਡ ਆਫ ਟਿਲ ਫਰਦਰ ਆਰਡਰਸ। ਇਟ ਇਜ਼ ਪ੍ਰਿੰਟੈਂਟ ਟੂ ਮੈਂਸ਼ਨ ਦੈਟ ਦ ਕੇਸ ਆਫ ਅ ਚਾਈਲਡ ਹੈਜ਼ ਬੀਨ ਅਰਲੀਅਰ ਬੀਨ ਰਜਿਸਟਰਡ CWD ਕੇਸ ਨੰਬਰ ਪਲੇਸਡ ਇਨ ਸ਼੍ਰੀ ਬਾਲਾਜੀ ਪ੍ਰੇਮ ਆਸ਼ਰਮ ਐਂਡ ਨਿਖਿਲ ਵਿਦਿਆਲਿਆ ਪੱਖੋਵਾਲ ਰੋਡ, ਅੱਗੇ ਸਾਰਾ ਡੇਟ ਐਂਡ ਦ ਚਾਈਲਡ ਹੈਜ਼ ਬੀਨ ਰਿਸਟੋਰਡ ਟੂ ਹਿਸ ਫੈਮਲੀ। ਇਹਨਾਂ ਦੇ ਇਹ ਕੁੜੀ ਪਹਿਲਾਂ ਵੀ ਉਸ ਆਸ਼ਰਮ 'ਚ ਰਹਿ ਚੁੱਕੀ ਹੈ ਅਤੇ ਮਾਂ ਬਾਪ ਨੂੰ ਸੌਂਪ ਦਿੱਤੀ ਗਈ ਸੀਗੀ, ਕਿ ਮਾਂ ਬਾਪ ਨੇ ਕਿਹਾ ਸੀ ਕਿ ਅਸੀਂ ਆਪਣੀ ਕੁੜੀ ਦਾ ਧਿਆਨ ਰੱਖਾਂਗੇ। ਉਸ ਤੋਂ ਬਾਅਦ ਚਾਈਲਡ ਫਿਰ ਭੱਜ ਗਿਆ ਘਰੋਂ, ਉਸ ਤੋਂ ਬਾਅਦ ਉਹਨਾਂ ਨੇ ਫਿਰ ਮਿਸਟਰ ਜਿਹੜੇ ਗੋਇਲ ਨੇ ਜਿਹੜੇ NGO ਦੇ, ਉਹਨਾਂ ਨੇ ਕਾਲ ਕੀਤਾ, ਫਿਰ ਸਾਡੀ NGO ਨੇ ਹੁਣ ਕੱਲ੍ਹ ਕਾਲ ਕੀਤਾ 1098 'ਤੇ, ਅਤੇ ਦ ਚਾਈਲਡ ਜਿਹੜਾ ਨਾਮ ਇਹਨੇ ਕੱਲ੍ਹ ਦੱਸਿਆ ਸੀ ਉਹ ਵੀ ਝੂਠ ਸੀਗਾ, ਨਾਮ ਇਹਦਾ ਕੁਛ ਹੋਰ ਹੈ। ਵਾਜ਼ ਪ੍ਰੋਡਿਊਸਡ ਬਿਫੋਰ CWC ਲੁਧਿਆਣਾ ਔਨ 18-4-2022 ਬਾਈ ਟੀਮ ਮੈਂਬਰ ਚਾਈਲਡ ਹੈਲਪਲਾਈਨ ਲੁਧਿਆਣਾ, ਇਨ ਦ ਪ੍ਰੈਜੈਂਸ ਆਫ ਅ ਪੇਰੈਂਟਸ ਚਾਈਲਡ ਲਾਈਨ ਟੀਮ ਮੈਂਬਰਸ ਐਂਡ ਮੈਂਬਰਸ ਆਫ ਅਨਮੋਲ NGO ਦ ਚਾਈਲਡ ਗੇਵ ਵਰਬਲ ਸਟੇਟਮੈਂਟ ਰਿਫਿਊਜ਼ਿੰਗ ਟੂ ਗੋ ਬੈਕ ਹਰ ਹੋਮ ਵਿਦ ਹਰ ਪੇਰੈਂਟਸ, ਰਿਵੀਲਿੰਗ ਦ ਰੀਜ਼ਨ ਦੈਟ ਸ਼ੀ ਇਜ਼ ਰੈਗੂਲਰਲੀ ਬੀਂਗ ਥਰੈਸ਼ਡ ਐਂਡ ਬਿਟਨ ਬਾਈ ਹਰ ਪੇਰੈਂਟਸ। Hence, this is authorized and require you to receive the safe said child in your charge and keep him or her in superintendent. Shri Balaji Prem Ashram, Pakhwal Road. ਇਹਦਾ ਮਤਲਬ ਹੈ ਕਿ ਹੁਣ ਬੱਚਾ ਪਹਿਲਾਂ ਵੀ ਘਰੋਂ ਭੱਜ ਚੁੱਕਾ ਸੀਗਾ, ਹੁਣ ਬੱਚਾ ਰਹਿਣਾ ਨਹੀਂ ਚਾਹੁੰਦਾ ਮਾਂ ਬਾਪ ਨਾਲ, ਅਤੇ ਹਾਲਾਤ ਸਮਾਜ ਦੇ ਵਿੱਚ ਕ੍ਰਾਈਮ ਪੈਟਰੋਲ ਜੋ ਤੁਸੀਂ ਦੇਖਦੇ ਹੋ ਸਾਡੇ ਨਾਲ ਤਾਂ ਉਹੀ ਹੋਇਆ, ਕੱਲ੍ਹ ਕਹਾਣੀ ਕੁਛ ਹੋਰ ਨਿਕਲੀ, ਅੱਜ ਅਸਲੀਅਤ ਕੁਛ ਹੋਰ ਨਿਕਲੀ। ਮੈਂ ਮੇਨ ਪੱਧਰ 'ਤੇ ਇਨਸਾਨੀਅਤ ਦਾ ਬਹੁਤ ਧੰਨਵਾਦ ਹਾਂ ਕਿ ਇਹਨਾਂ ਨੇ ਅੱਗੇ ਹੋ ਕੇ ਉਹ ਬੱਚੀ ਦੀ ਹੈਲਪ ਕੀਤੀ, ਹੈਲਪ ਕਰਦੇ ਹੋਏ ਉਹ ਜਿਹੜੀ ਭੈਣ ਨੂੰ ਇੱਕ ਵਧੀਆ ਇਹਦੀ ਪਾਲ ਪੋਸ ਲਈ ਹੁਣ ਆਸ਼ਰਮ ਭੇਜਣ ਜਾ ਰਿਹਾ। ਮੈਂ ਲੁਧਿਆਣੇ ਵਾਸੀਆਂ ਨੂੰ ਜਾਂ ਜਿੱਥੇ ਜਿੱਥੇ ਤੱਕ ਮੇਰੀ ਇਹ ਵੀਡੀਓ ਪਹੁੰਚ ਰਹੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਦਾਂ ਦੀ ਬੱਚੀਆਂ ਦੀ ਹੈਲਪ ਕਰਦੇ ਹੋਏ ਕਦੀ ਨਾ ਘਬਰਾਇਆ ਕਰੋ, ਪਹਿਲ ਕਰੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਖੜਾ, ਕੋਈ ਘਬਰਾਉਣ ਦੀ ਲੋੜ ਨਹੀਂ। ਸਾਡੇ ਫੋਨ ਨੰਬਰ ਸੋਸ਼ਲ ਮੀਡੀਆ 'ਤੇ ਪਏ ਨੇ, ਸਾਨੂੰ ਕਾਲ ਕਰੋ, ਸਾਨੂੰ ਮਿਲ ਲਓ। ਸਵੇਰੇ ਅਸੀਂ ਮਿਲਦੇ ਹਾਂ 10-12 ਸਿਵਲ ਹਸਪੀਟਲ, ਸ਼ਾਮ ਨੂੰ ਮਿਲਦੇ ਹਾਂ 7-9 ਬਾਬਾ ਦੀਪ ਸਿੰਘ ਗੁਰਦੁਆਰੇ ਦੇ ਕੋਲ। ਇਹ ਦੋਨੋਂ ਜਗ੍ਹਾਵਾਂ 'ਤੇ ਜਾਂ ਸਵੇਰੇ ਜਾਂ ਸ਼ਾਮ ਸਾਨੂੰ ਜਿੱਥੇ ਮਰਜ਼ੀ ਮਿਲ ਲਓ, ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਜਦੋਂ ਤੁਸੀਂ ਕਿਸੇ ਇਨਸਾਨੀਅਤ ਦੀ ਮਦਦ ਕਰਨੀ ਆ, ਬੇਝਿਜਕ ਹੋ ਕੇ ਕਰ ਦਿਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਤੁਹਾਨੂੰ 2 ਘੰਟੇ ਬਾਅਦ ਮਿਲੀਏ, ਤੁਹਾਨੂੰ 24 ਘੰਟੇ ਬਾਅਦ ਮਿਲੀਏ, ਮਿਲਾਂਗੇ ਜ਼ਰੂਰ। ਬਹੁਤ ਬਹੁਤ ਧੰਨਵਾਦ, ਅਤੇ ਇੱਕ ਵਾਰੀ ਫਿਰ ਇਹਨਾਂ ਦੋਨਾਂ ਦਾ ਬਹੁਤ ਬਹੁਤ ਥੈਂਕਫੁੱਲ ਹਾਂ ਅਸੀਂ ਕਿ ਇਹਨਾਂ ਨੇ ਉਸ ਭੈਣ ਦੀ ਹੈਲਪ ਲਈ ਸ਼ੁਰੂਆਤ ਕੀਤੀ, ਬਿਨਾਂ ਡਰੇ, ਬਿਨਾਂ ਅੰਜਾਮ ਜਾਣੇ ਕਿ ਕੱਲ੍ਹ ਨੂੰ ਕੀ ਹੋਏਗਾ। ਅਤੇ ਆ ਆਰਡਰ ਦੀ ਕਾਪੀ ਸਾਨੂੰ ਮਿਲ ਗਈ ਹੈ ਕੋਰਟ ਵੱਲੋਂ, ਅਤੇ ਹੁਣ ਇਹ ਬੱਚੀ ਨੂੰ ਉੱਥੇ ਆਸ਼ਰਮ ਭੇਜਿਆ ਜਾ ਰਿਹਾ, ਅਤੇ ਮਾਂ ਬਾਪ ਨੂੰ ਜਿਹੜਾ ਘਰ ਭੇਜ ਦਿੱਤਾ ਗਿਆ। ਅਤੇ ਤੁਸੀਂ ਵੀ ਆਪਣੇ ਆਲੇ ਦੁਆਲੇ ਧਿਆਨ ਰੱਖੋ ਕਿ ਜੇ ਕਿਸੇ ਬੱਚੇ ਨਾਲ ਧੱਕਾ ਹੋ ਰਿਹਾ, ਕਿਸੇ ਬੱਚੀ ਦਾ ਧੱਕੇ ਨਾਲ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਉਹਨੂੰ ਮਾਰ ਕਟਾਈ ਕੀਤੀ ਜਾ ਰਹੀ ਹੈ, ਤਾਂ ਜ਼ਰੂਰ 1098 ਨੰਬਰ 'ਤੇ ਫੋਨ ਕਰੋ ਅਤੇ ਉਹ ਬੱਚੀ ਦੀ ਕੰਪਲੇਂਟ ਕਰੋ, ਜਾਂ ਸਾਨੂੰ ਕਾਲ ਕਰੋ, ਅਸੀਂ ਤੁਹਾਡੇ ਨਾਲ ਖੜਾਂਗੇ, ਤੁਹਾਡੇ ਨਾਲ ਆ ਕੇ ਅਸੀਂ ਉਹਦੇ 'ਤੇ ਕਾਰਵਾਈ ਕਰਾਵਾਂਗੇ ਅਤੇ ਤੁਹਾਡੀ ਇਨਫੋਰਮੇਸ਼ਨ ਗੁਪਤ ਰੱਖੀ ਜਾਊਗੀ। ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਕਿ ਲੋਕਾਂ ਨੂੰ ਜਾਗਰੂਕਤਾ ਹੋਣ, ਹੋਰ ਲੋਕਾਂ ਤੱਕ ਵੀਡੀਓ ਪਹੁੰਚੇ। ਬਹੁਤ ਬਹੁਤ ਧੰਨਵਾਦ।